विरासत एटा डिकला। लगातार कई दिनों तो आप इतिहास प्रचार करते चले आ रहे हैं। सतगुरु नानक देव पातशाह जी तो लैके दसां पातशाहियों का इतिहास, उस तो बाद सिख कौम दी महान कुरबानियां, गुरधाम की पवित्रता वास्ते कीते उत्तम कि कल मैं सिख राज विचों बहादुरी भरिया कारनामा खालसे का बहादुरी भरिया साका पेश किया। अज गल्लां बातां कर रहे सां, साढ़े मोहतरम सरदार सोहन सिंह जी ढेसी साहब ने हुक्म किया कि साडा दिल चाहुंदा है कि सिख कौम के बहादुर जरनैल सरदार साहब सरदार हरी सिंह जी नलवे का मैदानी जंग जमराव सुनिया जाए। तो मैं हुक्म की तामील करता होया तुहाडे सामने सिख राज विचों वो महान वीरता भरिया कारनामा पेश करन दा यतन करांगा। अमृत वेला है, आकाश विच तारे टिमटिमा रहे ने, ठंडी ठंडी हवा चल रही है, बाग विच बैठी कोयल कू कू दे गीत गा रही है। माली अपने बिस्तरे तों उठिया ते बाग विच आया, उसने वेखिया सबज पत्तियां प्रभात राणी का स्वागत करने लई तालियां बजा रही ने, शर्माकल कलियां पत्तियां के घुंघट विचों दी झाक रही ने। माली दे वेहदियां वेहदियां रात दे हनेरे विचों चिट्टियां कलियां इउं कह उठियां जिवें काली चादर उत्ते डिग के मोती खिलर जांदे। फुल्लां ते कलियां ने अपनी खुशबूई नूं हवा आयों मिक्स कर दिता जिवें खंड दुध विच मिल के अपना आप गवा देंदी। माली बाग वाले वेख के बड़ा खुशी हो रहा सी, उसकी नजर गुजरती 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 गुलाब के फुल उत्ते आई। एक पूरा खिड़िया फुल टहनी उत्ते पलम रहा सी। कहन लगा, वाह मेरे बाग दे बादशाह, आज तेरी ताज वर्गी जड़त, तेरियां कमल वर्गियां पत्तियां, तेरी सोहनी सोहनी मिठी मिठी प्यारी प्यारी भिन्नी भिन्नी खुशबूई हर मनुख दे मन नूं लोंदी चली जा रही है। फुल्ला तू किड्डा सोहना है, तू किड्डा सुंदर है, रब्बा करके तू सदा ही मेरे बाग विच खड़िया रहे। कह लगा, फुल्ला मेरा ख्याल है दुनिया विच कोई तेरा वैरी नहीं होना, तू सारिया नूं चंगा लगना है, तू मेरे बाग की शान चौकनी कर रहे है। माली दी खुशामद भरियां गल्लां सुनिया ते फुल खिल खिड़ा उठिया। फुल दी हसण दी देर सी, सारा बाग ही हस उठिया। लोकां ने वेख्या माली दी अपनी किरत, माली दी मूर्खता उत्ते हस आई सी। उहदे कन्नां विच आवाज आई, ओए भोले माली, इस गल विच कोई शक नहीं, मैं ते जिहो जिहा बाहरों हां ओहो जिहा ही अंदरों हां, पर मित्रा मेरा दुनिया कोई वैरी ना हुंदा जे मेरे कोल मेरे गुण ना हुंदे।
ਗੁਰਬਾਣੀ ਵਿੱਚ ਵਾਕ ਆਇਆ ਕਿ ਧਨ ਜੋਬਨ ਦੋਏ ਵੈਰੀ ਹੋਏ ਜਿੰਨੀ ਰੱਖੇ ਰੰਗ ਲਾਏ ਦੂਤਾਂ ਨੂੰ ਫਰਮਾਇਆ ਲੈ ਚੱਲੇ ਪੱਟ ਲਵਾ। ਤੋ ਦੋਸਤੋ ਜਿਹੜੀ ਚੀਜ਼ ਬੰਦੇ ਨੂੰ ਚੰਗੀ ਲੱਗ ਜਾਏ ਬਸ ਉਹਦੀ ਕਿਸਮਤ ਵੀ ਮਾੜੀ ਸਮਝੋ। ਜੋ ਕੁਝ ਲੋਭੀ ਬੰਦੇ ਦੀਆਂ ਨਜ਼ਰਾਂ ਨੂੰ ਚੰਗਾ ਲੱਗ ਗਿਆ ਇਹ ਬੰਦਾ ਉਹਦੇ ਨਾਲ ਬੁਰੀ ਕਰਨੋਂ ਨਹੀਂ ਟਲਿਆ। ਹਰ ਚੰਗੀ ਚੀਜ਼ ਨੂੰ ਮਨੁੱਖ ਆਪਣੇ ਕਬਜ਼ੇ ਵਿੱਚ ਵੇਖਣਾ ਚਾਹੁੰਦਾ ਹੈ, ਭਾਵੇਂ ਦੌਲਤ ਹੋਵੇ ਚਾਹੇ ਦਾਜ ਹੋਵੇ ਤਾਜੋ ਤਖਤ ਹੋਵੇ ਜਾਂ ਹੁਸਨ ਹੋਵੇ। ਲੋ ਦੱਸੋ ਵਿਚਾਰੇ ਫੁੱਲ ਨੇ ਕੀ ਗੁਨਾਹ ਕੀਤਾ ਸੀ, ਉਹਨੂੰ ਡਾਲੀ ਨਾਲੋਂ ਤੋੜਿਆ, ਸੇਜਾਂ ਉੱਤੇ ਵਿਛਾਇਆ, ਰਾਤ ਭਰ ਕੁਚਲਿਆ, ਦਿਨੇ ਢੇਰ ਉੱਤੇ ਸੁੱਟ ਦਿੱਤਾ, ਚੰਗਾ ਨੀ ਲੱਗਿਆ। ਉਹਦਾ ਗੁਨਾਹ ਤੇ ਇੰਨਾ ਹੀ ਇੰਨਾ ਜੋ ਨਗਰਾਂ ਨੂੰ ਖੂਬਸੂਰਤੀ ਦਿੰਦਾ, ਦਿਲ ਦਿਮਾਗ ਨੂੰ ਖੁਸ਼ਬੂਆਂ ਦੇ ਢੋਏ ਦੇ ਕੇ ਮੁਸਤਰ ਕਰਦਾ, ਵਿਚਾਰੇ ਦੇ ਗੁਣ ਮਾਰੂ ਬਣ ਗਏ। ਡਾਲੀ ਨਾਲੋਂ ਤੋੜਿਆ, ਮਸ਼ੀਨ ਵਿੱਚ ਪਾਇਆ, ਉਹਦਾ ਖੂਨ ਨਚੋੜਿਆ, ਸ਼ੀਸ਼ੀਆਂ ਵਿੱਚ ਬੰਦ ਕੀਤਾ, ਚਾਰ ਚਾਰ ਆਨੇ ਤੋਂ ਮਦਾਰਾ ਚ ਵਹੀ ਦਿੱਤਾ ਗਿਆ। ਆਖਿਆ ਜੀ ਅਵੀਨਾ ਸਹਿਣ ਦੇ, ਜਿਸੇ ਕਵੀ ਨੇ ਕਿਹਾ ਕਹਿਣੀ ਉੱਤੇ ਖਿੜਖਿੜ ਹੱਸੇ, ਖੁਸ਼ਬੂ ਭਰਿਆ ਫੁੱਲਾ, ਚੁੱਪ ਕਰਕੇ ਜੇ ਦਿਨ ਨਾ ਕੱਟੇ ਤੇ ਸਮਝੀ ਚੱਖਣ ਭੁੱਲਾ, ਲੁੱਟ ਕੇ ਹੁਸਨ ਹੋਣਗੇ ਰਾਹੀ, ਕੋਈ ਸੱਕਾ ਕੌਣ ਕਿਸੇ ਦਾ, ਜ਼ਾਲਮ ਦੁਨੀਆਂ ਨੇ ਨਹੀਂ ਸਹਿ ਸਕਣਾ ਜੋਬਨ ਤੇਰਾ ਡੁੱਲਾ। ਬਿਲਕੁਲ ਉਹੀ ਮਿਸਾਲ ਔਰ ਸਾਡੇ ਸੁੰਦਰ ਦੇਸ਼ ਉੱਤੇ ਘੱਟਦੀ ਜੇ। ਸਾਡਾ ਹਿੰਦੁਸਤਾਨ ਐਡਾ ਸੋਹਣਾ ਦੇਸ਼, ਜਿਸ ਦੇ ਮਖਮਲੀ ਮੈਦਾਨ ਵੇਖ ਕੇ ਲੋਕ ਜਿਸ ਨੂੰ ਸੋਨੇ ਦੀ ਚਿੜੀ ਕਹਿੰਦੇ ਸੀ, ਉਹ ਸਾਡਾ ਐਡਾ ਅਮੀਰ ਦੇਸ਼ ਜਿਸ ਦੇ ਕਾਂ ਤੇ ਕੁੱਤੇ ਵੀ ਦੇਸੀ ਘਿਓ ਦੀਆਂ ਚੂੜੀਆਂ ਨਾਲ ਰੱਜਦੇ ਸੀ, ਸਾਡਾ ਐਨਾ ਸਹੀ ਦੇਸ਼ ਜਿਸ ਦੇਸ਼ ਦੀਆਂ ਮੁਕਲਾਰਾਂ ਮੰਗਤਿਆਂ ਨੂੰ ਮੋਤੀਆਂ ਤੇ ਥਾਲ ਭਰ ਭਰ ਕੇ ਪਾਉਂਦੀਆਂ ਸੀ। ਮੁੰਡੇ ਕਿੱਸਾ ਪੜ੍ਹਦੇ ਨੇ ਕਾਦਰ ਯਾਰ ਦਾ, ਕਹਿੰਦੇ ਪੂਰਨ ਜੋਗੀ ਨੇ ਅਰਖ ਜਗਾਈ ਤੇ ਰਾਣੀ ਸੁੰਦਰਾ ਮੋਤੀਆਂ ਦਾ ਥਾਲ ਭਰ ਕੇ ਖੈਰ ਪਾਉਣ ਆ ਗਈ, ਕਿੰਨਾ ਅਮੀਰ ਦੇਸ਼ ਸੀ। ਤੇ ਮੇਰੇ ਦੇਸ਼ ਦੀਆਂ ਮੁਕਲਾਰਾਂ ਮੰਗਤਿਆਂ ਨੂੰ ਵੀ ਮੋਤੀਆਂ ਦੇ ਥਾਲ ਭਰ ਭਰ ਕੇ ਪਾਉਂਦੀਆਂ ਸੀ। ਪਰ ਐਡਾ ਚੰਗਾ ਦੇਸ਼ ਜ਼ੁਲਮਾਂ ਅਤਿਆਚਾਰਾਂ ਦਾ ਅਖਾੜਾ ਬਣ ਗਿਆ, ਉਹ ਸੋਨੇ ਦੀ ਚਿੜੀ ਮਿੱਟੀ ਦੀ ਚਿੜੀ ਬਣ ਗਈ, ਬੜੀਆਂ ਕੌਮਾਂ ਨੇ ਸਾਨੂੰ ਲੁੱਟਿਆ, ਸਿੱਖੀਆਂ ਲਾਏ ਲੁੱਟ ਕੇ ਲੈ ਗਏ, ਮੁਗਲਾਂ ਨੇ ਲੁੱਟਿਆ, ਪਠਾਣਾਂ ਨੇ ਲੁੱਟਿਆ, ਲੋਧੀਆਂ ਲੁੱਟਿਆ, ਤੁਗਲਕਾਂ ਲੁੱਟਿਆ, ਈਰਾਨੀਆਂ ਲੁੱਟਿਆ, ਦੁਰਾਨੀਆਂ ਲੁੱਟਿਆ, ਯੂਨਾਨੀਆਂ ਲੁੱਟਿਆ, ਅੰਗਰੇਜ਼ਾਂ ਲੁੱਟਿਆ, ਤੇ ਰਹਿੰਦੀ ਕਸਰ ਸਾਡੇ ਆਪਣੇ ਭਰਾਵਾਂ ਨੇ ਕੱਢ ਲਈ, ਉਹ ਸੋਨੇ ਦੀ ਚਿੜੀ ਮਿੱਟੀ ਦੀ ਚਿੜੀ ਬਣਾ। ਜਦੋਂ ਮੈਂ ਦੇਸ਼ ਦਾ ਇਤਿਹਾਸ ਪੜ੍ਹਦਾ ਮੈਂ ਹੈਰਾਨ ਹੋ ਜਾਂਦਾ, ਅੱਜ ਤੋਂ 2500 ਵਰਸ ਪਹਿਲੇ ਸਾਡੇ ਦੇਸ਼ ਨੂੰ ਸਿਕੰਦਰ ਨੇ ਲੁੱਟਿਆ ਆਲੂ ਨਾਮ ਪੜਾ ਕੇ, ਉਸ ਤੋਂ ਬਾਅਦ 712 ਈਸਵੀ ਵਿੱਚ ਸਾਡੇ ਦੇਸ਼ ਨੂੰ ਮੁਹੰਮਦ ਬਿਨ ਕਾਸਮ ਨੇ ਲੁੱਟਿਆ। ਸਨ 1000 ਤੋਂ ਲੈ ਕੇ 1026 ਤੱਕ 17 ਵੇਰਾ ਮਹਿਮੂਦ ਗਜ਼ਨਵੀ ਨੇ ਲੁੱਟਿਆ, ਉਸ ਤੋਂ ਬਾਅਦ 16 ਵੇਰਾ ਮੁਹੰਮਦ ਗੌਰੀ ਨੇ ਲੁੱਟਿਆ, ਉਸ ਤੋਂ ਬਾਅਦ ਤੈਮੂਰ ਨੇ ਲੁੱਟਿਆ, ਉਸ ਤੋਂ ਬਾਅਦ ਬਾਬਰ ਨੇ ਲੁੱਟਿਆ, ਇੱਕ ਵਾਰ ਨਹੀਂ 5 ਵਾਰ, ਉਸ ਤੋਂ ਬਾਅਦ ਨਾਦਰ ਸ਼ਾਹ ਈਰਾਨੀ ਨੇ ਲੁੱਟਿਆ, ਉਸ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਨੇ 11 ਵਾਰ ਲੁੱਟਿਆ, ਉਸ ਤੋਂ ਬਾਅਦ ਅਬਦਾਲੀ ਦੇ ਪੋਤਰੇ ਸਮਾਨ ਸ਼ਾਹ ਨੇ ਲੁੱਟਿਆ। ਇੱਕ ਉਰਦੂ ਦਾ ਕਵੀ ਲਿਖਦਾ ਹੈ, ਜੱਕ ਚਾਕ ਹੋ ਤੁਸੀਂ ਨੂੰ ਹਮ ਹਮ ਗਰੇ ਮੈਂ ਆਪਣਾ ਜ਼ਾਲਮ ਨੇ ਫਾ ਡਾਲਾ ਹੈ ਤਾਰ ਤਾਰ ਕਰਕੇ, ਸੈਂਕੜੇ ਜਰਮਾਨੇ ਆਏ ਮੇਰੇ ਦੇਸ਼ ਦੀ ਮਿੱਟੀ ਪ੍ਰੀਤ ਕਰਕੇ ਤੁਰ ਗਏ, ਰਾਮ ਚੰਦਰ ਤੇ ਕ੍ਰਿਸ਼ਨ ਭਗਵਾਨ ਵਰਗੇ ਮਰਦਾਂ ਦੀ ਧਰਤੀ ਵਿੱਚ ਕੋਈ ਸੂਰਮਾ ਹੀ ਨਾ ਰਹਿ ਗਿਆ ਜਿਹੜਾ ਜ਼ਾਲਮਾਂ ਨੂੰ ਰੋਕ ਸਕਦਾ, ਨੱਥ ਪਾ ਸਕਦਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖੰਡੇ ਦਾ ਅੰਮ੍ਰਿਤ ਲੈ ਕੇ ਮੁਰਦਾ ਪੰਜਾਬੀਆਂ ਦੀ ਅਣਖ ਨੂੰ ਸੁਰਜੀਤ ਕੀਤਾ, ਲੋਕਾਂ ਨੇ ਵੇਖਿਆ ਆਹ ਜ਼ਿਲ੍ਹਾ ਗੁਜਰਾਂ ਵਾਲੇ ਵਿੱਚ ਸਰਦਾਰ ਮਾਨ ਸਿੰਘ ਦੇ ਘਰ ਬੀਬੀ ਰਾਜ ਕੌਰ ਦੀ ਕੁੱਖੋਂ 2 ਨਵੰਬਰ 1780 ਈਸਵੀ ਨੂੰ ਇੱਕ ਲਾਲ ਪੈਦਾ ਹੋਇਆ। ਮਾਂ ਨੇ ਚਾਹ ਨਾਲ ਮੁੰਡੇ ਦਾ ਨਾਂ ਰਣਜੀਤ ਸਿੰਘ ਰੱਖਿਆ, ਰਣਜੀਤ। ਔਰ ਇਹ ਬੜੀ ਸਵਾਦਲੀ ਗੱਲ ਹੈ, ਕਹਿੰਦੇ ਨੇ ਗੋਲੀ ਨੇ ਖਬਰ ਦਿੱਤੀ ਹੈ ਸਰਦਾਰ ਮਹਾਂ ਸਿੰਘ ਸੁੱਕਰ ਚੱਕਿਆ ਮਿਸਲ ਦੇ ਜਥੇਦਾਰ ਨੂੰ,
सरदार जी बधाई होवे, शहजादा पैदा होया। सरदार कहते अज मैं रण जित के आया, मेरे मुंडे का नाम रणजीत रखो। और मुंडा सचमुच रणजीत बनिया, उन्हें इन्ने रण जीते, आदमी हैरान हो जाता है। सानू तो नाम ही रखने आ मुंडा हुंदा सोहना, हीरे वर्गे दे नाम रख दिंदे ने रुलदू। दसो जरा होया ही रुलदू कि वड्डा हो गया तिहाई कोट दा जज लग है ना बड़ी कमजोर। मैं कई इलाकों च वेख्या जिले के काका सोमवार जन्म लवे, आखिया कि लेना सोमनाथ ही रख दे। मंगलवार हो मंगलदास, बुधवार हो बुधू राम, वीरवार हो जीरू राम, जरा वार हो ना। कई इलाके रवाज वेख्या कि मुंडा चेतर के महीने च जन्म लवे, आखना चले चेतू रख दे। जे मुंडा विसाख में चवे तो विसाखी राम, जेठू चवे जेठू मल, सावण में चवे सावण मल, मंदर में चवे मंदरदास, माघ में चवे माघी राम, फगड़ में चवे तो फगू मल। जेड़ा माघ में फगड़ जी संग्रांत वाली रात जन्म ले लवे रला राम, आजादी वास्ते लड़ता चला गया। 6 जुलाई 1799 ईस्वी इन्हें लाहौर उत्ते कब्जा कर लिया। इसको अगे वध्या 1800 ईस्वी कांगड़ा सारे इलाके फतेह कर ले। एडी छेती खालसा अगे वध्या 1813 ईस्वी अक दे किले उत्ते जाके केसरी झंडा कढ़िया। 1818 मुल्तान फतेह कर लिया। 1819 कश्मीर की धरती भी सिंधा के घोड़िया दिया टापा गुण उठी। थोड़े जे समय में 1,45,000 मरबा मील की एक बड़ी तगड़ी बादशाही कायम हो गई। तिब्बत दिया चोटियां तो लेके काबुल दिया दूरों तक सत्य गाते जयकारे गुण उठे। उस वेले काबुल का बादशाह सी अमीर दोस्त मोहम्मद खान, उन्हें काबुल में एक बड़ी वड्डी कॉन्फ्रेंस की थी। विरासत एटाडी कला Yeah.
ਵਿਰਾਸਤ ਏ ਤੁਹਾਡੀ ਕਲਾ
ਇਹਦੇ ਮਾਮਿਆਂ ਨੇ ਇੱਕ ਪਾਸੇ ਵਿਦਿਆ ਪੜ੍ਹਾਉਣੀ ਸ਼ੁਰੂ ਕਰ ਦਿੱਤੀ, ਦੂਜੇ ਪਾਸੇ ਸ਼ਸਤਰ ਵਿਦਿਆ ਸਿਖਾਉਣੀ ਸ਼ੁਰੂ ਕਰ ਦਿੱਤੀ। ਨਾਲ ਹੀ ਇਹ ਗੁਰਮੁਖੀ ਔਰ ਫਾਰਸੀ ਪੜ੍ਹਦਾ ਗਿਆ, ਨਾਲ ਹੀ ਇਹ ਤਲਵਾਰ ਜਾਣੀ, ਤੀਰੰਦਾਜ਼ੀ, ਲੇਦੇਬਾਜ਼ੀ, ਘੋੜ ਸਵਾਰੀ, ਨਿਸ਼ਾਨਾ, ਉਲਖਾਬਾਜ਼ੀ ਸ਼ਸਤਰ ਸਿੱਖਦਾ ਗਿਆ। 14-15 ਸਾਲ ਦਾ ਹੋ ਗਿਆ, ਮਹਾਰਾਜਾ ਰਣਜੀਤ ਸਿੰਘ ਹਰ ਸਾਲ ਬਸੰਤ ਪੰਚਮੀ ਨੂੰ ਇੱਕ ਦੀਵਾਨ ਕਰਿਆ ਕਰਦੇ ਸੀ, ਇੱਕ ਦਰਬਾਰ ਕਰਿਆ ਕਰਦੇ ਸੀ, ਇੱਕ ਟ੍ਰੇਨਿੰਗ ਕੈਂਪ ਲਾਇਆ ਕਰਦੇ ਸੀ। 1805 ਈਸਵੀ ਦਾ ਬਸੰਤੀ ਦਰਬਾਰ ਲੱਗ ਰਿਹਾ ਸੀ, ਲਗੇ ਆਪਣੇ ਆਪਣੇ ਕਰਤ ਵਿਖਾ ਰਹੇ ਸੀ। ਸਰਦਾਰ ਹਰੀ ਸਿੰਘ ਮੈਦਾਨ ਵਿੱਚ ਆਇਆ, ਇਹਨੇ ਜੰਗੀ ਕਰਤ ਵਿਖਾਏ, ਘੋੜ ਸਵਾਰੀ ਨੇਜ਼ੇਬਾਜ਼ੀ ਦੇ ਮਹਾਰਾਜਾ ਰਣਜੀਤ ਸਿੰਘ ਖੁਸ਼ ਹੋ ਗਿਆ। ਗੋਲ ਬੁਲਾ ਕੇ ਪੁੱਛਿਆ, ਨੌਜਵਾਨ ਤੇਰਾ ਨਾਮ ਕਿਆ? ਕਹਿਣ ਲੱਗਾ ਜੀ ਹਰੀ ਸਿੰਘ। ਤੇਰੇ ਪਿਤਾ ਦਾ ਨਾਮ ਗੁਰਦਿਆਲ ਸਿੰਘ, ਗੁਜਰਾਂਵਾਲੇ ਦੀ ਧਰਤੀ ਰਹਿਣ ਵਾਲਾ ਹਾਂ, ਜੋੜੀ ਦੀ ਨਗਰੀ ਪੈ ਗਿਆ, ਹਜ਼ੂਰੀ ਖਿਦਮਤਗਾਰਾਂ ਵਿੱਚ ਭਰਤੀ ਕਰ ਲਿਆ ਗਿਆ। ਇੱਕ ਦਿਨ ਸ਼ਿਕਾਰ ਖੇਡਣ ਸਮੇਂ ਇਸਨੇ ਤਲਵਾਰ ਨਾਲ ਸ਼ੇਰ ਦਾ ਸ਼ਿਕਾਰ ਕੀਤਾ, ਉਹਨੂੰ ਸ਼ੇਰ ਦੇ ਰੈਜੀਮੈਂਟ ਦਾ ਸਰਦਾਰ ਬਣਾ ਦਿੱਤਾ ਗਿਆ। ਸਰਦਾਰ ਹਰੀ ਸਿੰਘ ਨਵਾ ਕਸੂਰ ਦੀ ਲੜਾਈ ਵਿੱਚ ਸ਼ਾਮਲ ਹੋਇਆ, ਲੜਾਈ ਜਿੱਤੀ ਗਈ। ਸਰਦਾਰ ਹਰੀ ਸਿੰਘ ਨਲਵਾ ਮੁਲਤਾਨ ਦੀ ਲੜਾਈ ਵਿੱਚ ਸ਼ਾਮਲ ਹੋਇਆ, ਲੜਾਈ ਜਿੱਤੀ ਗਈ ਪਰ ਸਖ਼ਤ ਜ਼ਖਮੀ ਹੋ ਗਿਆ। ਲਗਾਤਾਰ 6 ਮਹੀਨੇ ਇਲਾਜ ਹੁੰਦਾ ਰਿਹਾ, ਆਖਿਰਕਾਰ ਤੰਦਰੁਸਤ ਹੋ ਕੇ ਜਦੋਂ ਦਰਬਾਰ ਵਿੱਚ ਆਇਆ, ਮਹਾਰਾਜਾ ਰਣਜੀਤ ਸਿੰਘ ਉੱਠ ਕੇ ਸੀਨੇ ਨਾਲ ਲਾ ਲਿਆ। 20,000 ਰੁਪਏ ਦੀ ਜਾਗੀਰ ਨਿਯਤ ਕਰ ਦਿੱਤੀ ਗਈ ਔਰ 5,000 ਫੌਜ ਦਾ ਜਰਨੈਲ ਥਾਪ ਦਿੱਤਾ। ਵੈਸੇ ਸਿੱਖ ਰਾਜ ਦੇ ਅਖੀਰ ਵਿੱਚ ਸਾਰੇ ਸਰਦਾਰਾਂ ਨਾਲੋਂ ਸਭ ਤੋਂ ਜ਼ਿਆਦਾ ਜਾਗੀਰ ਸਰਦਾਰ ਹਰੀ ਸਿੰਘ ਨਲਵੇ ਦੀ ਸੀ। ਜਿਵੇਂ ਜਿਵੇਂ ਨਲਵਾ ਸਰਦਾਰ ਅੱਗੇ ਵਧਦਾ ਗਿਆ, ਤਿਵੇਂ ਤਿਵੇਂ ਦੇਸ਼ ਵਿੱਚ ਉਸਦੀ ਤੁਰਨ ਪੈਂਦੀ ਗਈ। ਬਾਦਸ਼ਾਹ ਦਾ ਹੁਕਮ ਪਾ ਕੇ ਦਰਾ ਖੈਬਰ ਵਿੱਚ ਉਸਨੇ ਕਿਲਿਆਂ ਦਾ ਚਾਲ ਛਾ ਦਿੱਤਾ। ਕਿਲਾ ਕਿਚਨੀ, ਕਿਲਾ ਬਾੜਾ, ਕਿਲਾ ਸ਼ੰਕਰਗੜ੍ਹ, ਕਿਲਾ ਵਾਲਾ ਹਿਸਾਰ, ਕਿਲਾ ਚਮਰਾ, ਜਿਸ ਕਿਲੇ ਦੀ ਅੱਜ ਮੈਂ ਗੱਲ ਕਰਨ ਲੱਗਾ, ਇਸ ਦੇ ਨੀਂਹਾਂ ਵੀ ਸਰਦਾਰ ਹਰੀ ਸਿੰਘ ਨਲਵੇ ਨੇ ਆਪ ਰੱਖੀਆਂ। 17 ਅਕਤੂਬਰ 1836 ਈਸਵੀ ਵਾਲੇ ਦਿਨ ਸਰਦਾਰ ਹਰੀ ਸਿੰਘ ਨਲਵੇ ਨੇ ਜਮਰਾਤ ਦੇ ਕਿਲੇ ਦੀ ਨੀਂਹ ਰੱਖੀ। ਇਸ ਦੀਆਂ ਕੰਧਾਂ 4-10 ਚੌੜੀਆਂ ਔਰ 12 ਗਜ਼ ਉੱਚੀਆਂ ਬਣਾਈਆਂ। ਇਸ ਦੇ ਵਿੱਚ 800 ਪੈਦਲ ਤੇ 200 ਘੋੜ ਸਵਾਰ ਹਰ ਵਕਤ ਰਿਹਾ ਕਰਦੇ ਸੀ ਤੇ ਜਿਨ੍ਹਾਂ ਦਿਨਾਂ ਵਿੱਚ ਮਿਰਜ਼ਾ ਸਮੀ ਖਾਨ ਨੇ ਹਮਲਾ ਕੀਤਾ, ਉਹਨਾਂ ਦਿਨਾਂ ਵਿੱਚ ਪੰਜਾਬ ਦੇ ਵਿੱਚ ਗਵਰਨਰ ਨਿਹਾਲ ਸਿੰਘ ਦੀ ਸ਼ਾਦੀ ਸੀ, ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਸਰਦਾਰ ਖੜਗ ਸਿੰਘ ਦੇ ਪੁੱਤਰ, ਮਹਾਰਾਜਾ ਰਣਜੀਤ ਸਿੰਘ ਦੇ 7 ਪੁੱਤਰ ਸੀ, ਸ਼ਾਹਜ਼ਾਦਾ ਖੜਗ ਸਿੰਘ, ਸ਼ੇਰ ਸਿੰਘ, ਤਾਰਾ ਸਿੰਘ, ਦਲੀਪ ਸਿੰਘ, ਕਸ਼ਮੀਰਾ ਸਿੰਘ, ਪਿਸ਼ੌਰਾ ਸਿੰਘ, ਮੁਲਤਾਨਾ ਸਿੰਘ। ਮਹਾਰਾਜਾ ਖੜਗ ਸਿੰਘ ਦੇ ਘਰ ਮਹਾਰਾਣੀ ਚੰਦ ਕੌਰ ਦੀ ਕੁੱਖੋਂ ਗਵਰਨਰ ਨਿਹਾਲ ਸਿੰਘ ਦਾ ਜਨਮ ਹੋਇਆ ਸੀ ਤੇ ਗਵਰਨਰ ਨਿਹਾਲ ਸਿੰਘ ਦਾ ਵਿਆਹ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਲੜਕੀ ਦੀਦੀ ਨਾਨਕੀ ਨਾਲ ਹੋਇਆ। ਸਾਰੇ ਪੰਜਾਬ ਦੀਆਂ ਫੌਜਾਂ ਲਾਹੌਰ ਆਈਆਂ ਸੀ। ਸਰਦਾਰ ਹਰੀ ਸਿੰਘ ਨਲਵਾ ਉਸ ਵੇਲੇ ਸਖ਼ਤ ਬਿਮਾਰ ਸੀ, ਪਿਸ਼ਾਵਰ ਦੇ ਵਿੱਚ ਬੁਖਾਰ ਨਾਲ ਬੇਹੋਸ਼ ਪਿਆ ਸੀ ਔਰ ਸਰਦਾਰ ਸਾਹਿਬ ਦਾ ਖਾਸੁਲ ਖਾਸ ਸਰਦਾਰ ਮਹਾਂ ਸਿੰਘ ਜਮਰਾਤ ਦੇ ਕਿਲੇ ਵਿੱਚ ਉਸ ਵੇਲੇ ਕੇਵਲ 1,000 ਸਿਪਾਹੀ ਨਾਲ ਮੌਜੂਦ, 200 ਘੋੜਸਵਾਰ, 800 ਪੈਦਲ। ਔਰ ਇਹ ਸਾਰੀਆਂ ਖਬਰਾਂ ਮਿਰਜ਼ਾ ਸ਼ਮੀ ਖਾਨ ਨੇ ਬਲਸਰ ਤੋਂ ਪਹੁੰਚ ਗਈਆਂ। ਉਹਨੇ ਕਿਹਾ, ਗਾਜ਼ੀਓ ਪਾਲੋ ਜਮਰਾਤ ਨੂੰ ਘੇਰਾ, ਜਦੋਂ ਦੁਸ਼ਮਣ ਦੇ ਢਾਲ ਆਣ ਲੱਗਾ। ਸਰਦਾਰ ਮਹਾਂ ਸਿੰਘ ਨੂੰ ਖਬਰ ਹੋਈ, ਜਾਸੂਸ ਨੇ ਖਬਰ ਦਿੱਤੀ, ਸਰਦਾਰ ਸਾਹਿਬ ਕਾਬਲ ਤੋਂ 50,000 ਦਲ ਕਰਕੇ ਆ ਗਿਆ। ਕਹਿੰਦੇ ਨੇ ਸਿੱਖੀ ਅੜਖ ਨੇ ਹਲਾਰਾ ਮਾਰਿਆ। ਸਰਦਾਰ ਸਾਹਿਬ ਨੇ 1,000 ਸਿਪਾਹੀ ਇਕੱਠਾ ਕਰ ਲਿਆ, ਉਹਨੇ ਸਰਲ ਕਰਕੇ ਕੜੀ ਮਿਆਨ ਤੋਂ ਤਲਵਾਰ ਇੱਕ ਵੰਗਾਰ ਕੇ 1,000 ਸਿਪਾਹੀ ਨੂੰ ਸਰਦਾਰ ਮਹਾਂ ਸਿੰਘ ਐਉਂ ਲੜਕਾ ਲਿਆ। ਬਈ ਵਿਰਾਸਤ ਏ ਤੁਹਾਡੀ ਕਲਾ ਦੁਸ਼ਮਣ ਆਣ ਮੈਦਾਨ ਦੇ ਵਿੱਚ ਲੱਥੇ
विरासत ਤੁਹਾਡੀ ਕਲਾ ਫੈਕਟਰੀ ਵੇਖਣ ਗਏ ਕਿ ਨਾ
विरासत ए टाडी कला।
विरासत एटा निकला। Yeah।
ਮੜਿਆ ਉਹਨੇ ਦੋ ਧਾਰਾ ਫੌਲਾਦ ਦਾ ਹੱਥ ਖੰਡਾ ਫੜਿਆ ਭਈ ਤੈਨੂੰ
ਉਸਤਾਦਾ ਘੜਿਆ ਕੋਈ ਪਾਣ ਬੁਝਾਈ ਸ਼ਹਿਰ ਵਿੱਚ ਰੱਤ ਮੰਗੇ ਸੜਿਆ ਇੱਕ ਤੋਂ ਦੋ ਕਰ ਛੜਦਾ ਜੋਗੇ ਆਇਆ ਸੂਰਮਾ ਫੌਜੀ ਛੋੜੀ ਪਹੁੰਚ ਗਿਆ 10,000 ਫੌਜ ਨੂੰ ਹੁਕਮ ਦੇ ਦਿੱਤਾ ਗਿਆ ਮਿੰਟਾਂ ਦੀ ਫੌਜ ਤਿਆਰ ਹੋ ਗਈ ਲਾਂਗਾ ਤੋਸ਼ਾ ਤੇ ਟੋਟਾ ਰਾਤੋਂ ਰਾਤ ਹੀ ਤਾਵਾ ਬੋਲਿਆ ਮਿੰਟਾਂ ਵਿੱਚ ਫਾਸਲਾ ਬਕਾ ਦਿੱਤਾ ਪਸ਼ਾਵਰ ਤੋਂ ਜਮਰਾਦ ਕੁੱਲ 12 ਮੀਲ ਦਾ ਫਾਸਲਾ ਸੀ ਬੜੇ ਥੋੜੇ ਖਮਚ ਕਾ ਕਰ ਲਿਆ ਗਿਆ ਲਾ ਜੀ ਅੱਜ 30 ਅਪ੍ਰੈਲ ਦਾ ਸੂਰਜ ਚੜ੍ਹਨਾ ਤੇ ਅਰੇ ਮਿਰਜ਼ਾ ਸ਼ਮੀ ਖਾਨ ਦੇ ਸਲਾਹ ਹੀ ਕਰ ਰਿਹਾ ਸੀ ਹਲਾ ਕਰਨ ਦੀ ਤੇ ਸਰਦਾਰ ਹਰੀ ਸਿੰਘ ਨਾਲ ਦਾ ਅਮਰਤ ਵੇਲੇ ਜਮਰਾਦ ਪਹੁੰਚ ਗਿਆ ਆਖਿਆ ਖਾਲਸਾ ਜੀ ਦੁਸ਼ਮਣ ਕੁਝ ਸੌ ਰਿਹਾ ਹੋਵੇਗਾ ਕੁਝ ਜਾਗ ਰਿਹਾ ਹੋਵੇਗਾ ਕਾਮੀ ਕਾਮੀ ਮਿਸਾਲ ਜਗਦੀ ਹੋਵੇਗੀ ਕੁਝ ਪਹਿਰੇਦਾਰ ਉਤਰੇ ਹੋਣਗੇ ਇੱਕ ਦਮ ਸੁੱਤਿਆਂ ਤੇ ਪੈ ਜਾਓ ਉਹਦਾ ਹੀ ਉਹਨਾਂ ਲੱਗੇ ਨਰਮਾਰ ਆਉਣ ਲੈਂਦੇ ਨਰਮਾਰ ਆਉਣ ਲੈਂਦੇ ਹੋ ਜਾ ਬਸ ਸਕੀਮ ਬੜੀ ਕਾਮਯਾਬ ਰਹੀ ਭਈ ਅਮਰਤ ਵੇਲਾ ਸੀ ਅਜੇ 4-5 ਵਜੇ ਦਾ ਵਕਤ ਸੀ ਦੁਸ਼ਮਣ ਕੁਝ ਜਾਗ ਰਿਹਾ ਸੀ ਕੁਝ ਸੌ ਰਿਹਾ ਸੀ ਅਜੇ ਹਲੇ ਤੀਆਂ ਤਿਆਰੀਆਂ ਕਰ ਰਿਹਾ ਸੀ ਲਾ ਕੇ ਭਰੋਸੇ ਦੇ ਤੌਰ ਸਰਦਾਰ ਹਰੀ ਸਿੰਘ ਨਲਵੇ ਨੇ ਆਇਓ ਹਲਾ ਕਰ ਦਿੱਤਾ ਭਾਈ ਵਿਰਾਸਤ ਏ ਤੁਹਾਡੀ ਕਲਾ ਹੇ
ਵਿਰਾਸਤ ਏ ਤੁਹਾਡੀ ਕਲਾ। ਪਠਾਣਾ ਨੇ ਫਿਰ ਘੇਰਾ ਪਾ ਲੈਣਾ ਤੁਹਾਨੂੰ
मेरी मौत की खबर बाहर ना निकले, पर महाराजा रणजीत सिंह की छाती तो छाती खबर पहुंचा दी जाए ताकि पंजाब का शेर फौजा लेके आ जाए। सरदार साहब तुहाडा सत्कार कह लगे इसे किले में करना है। और सुनो, मैं सारी जिंदगी कदे हथियार का विचार नहीं किया, अंत वेले मेरा खंडा मेरी लाश के नाल रख लिया गया, क्योंकि शस्त्र तो बाद सूर में किसे कम नहीं आता। मैंने कुंजे रेत सजा के प्यार पर प्यार करके भेजा गया ताकि मैं कल की करके दरबार से शुरू करूं आवा। जब मेरी लाश में लंबू लाना है देखा जे कि काबल वाले मेरी कंड ना कर दिया ने। मैं अब की तो दुश्मन वाले कंड नहीं की थी, मेरा मुंह काबल वाले रात के लंबू ला दिया गए। आतंक तरह सरकार आदमी सीएस क्यों कर रहे हैं। विरासत ए टाडी कला Thank you.
विरासत ਇਹ ਤੁਹਾਡੀ ਕਲਾ जिंदा रह नहीं सकता। जब तक जमाना रहेगा दुनिया सूरमे दिया बारह गौती रहेगी।